ਅਰੇ ਮੇਰਾ ਐਕਸੀਡੈਂਟ ਹੋਇਆ ਬਚਪਨ 'ਚ, ਮਤਲਬ ਐਕਸੀਡੈਂਟ ਹੋ ਗਿਆ 20 ਸਾਲ ਹੋ ਗਏ। ਉਸ ਤੋਂ ਬਾਅਦ ਮੈਂ ਕੰਮ ਕਰਦਾ ਏ, ਇਹੀ ਮਤਲਬ ਕਿ ਹੈਂਡੀਕੈਪ ਬੰਦਾ ਜਿਹੜਾ ਉਹਨੂੰ ਇਹ ਕਹਿਣਾ ਚਾਹੁੰਦਾ ਕਿ ਬਾਈ ਆਪਣੇ ਆਪ ਨੂੰ ਮਤਲਬ ਘੱਟ ਨਹੀਂ ਸਮਝਣਾ ਚਾਹੀਦਾ, ਵੱਧ ਤੋਂ ਵੱਧ ਚੜ੍ਹ ਕੇ ਕੰਮ ਕਰਨਾ ਚਾਹੀਦਾ, ਕਿਸੇ ਦੇ ਅੱਗੇ ਹਦੇਲ ਨਾ ਹੋਇਆ। ਸਰ ਅਫਸੋਸ ਤਾਂ ਹੋਇਆ ਸੀ ਪਰ ਹੌਸਲਾ ਨਹੀਂ ਹਾਰਿਆ, ਹੌਸਲਾ ਨਹੀਂ ਹਾਰਿਆ ਮੈਂ, ਕਿ ਮੈਂ ਸੋਚਿਆ ਕਿ ਜ਼ਿੰਦਗੀ 'ਚ ਸਟਰਗਲ ਕਰਨਾ ਹੀ ਪੈਣਾ, ਜੇ ਰੱਬ ਨੇ ਮੌਕਾ ਦਿੱਤਾ ਲੜਨ ਦਾ ਤਾਂ ਉਹਦੇ ਨਾਲ ਜ਼ਰੂਰ ਲੜਾਂਗਾ। ਹੋ ਜਾਂਦਾ ਗੁਜ਼ਾਰਾ ਹੋ ਜਾਂਦਾ, ਨੌਕਰੀ ਕੀ ਆ, ਮੰਜ਼ਿਲੇ ਉਹਨੇ ਮਿਲਤੀ ਹੈ ਜਿਨਕੇ ਸਪਨੋ ਮੇਂ ਜਾਨ ਹੋਤੀ ਹੈ, ਪੰਖੋਂ ਸੇ ਕੁਛ ਨਹੀਂ ਹੋਤਾ ਹੌਸਲੋਂ ਸੇ ਉੜਾਨ ਹੋਤੀ ਹੈ। ਜੀ ਹਾਂ, ਇੱਕ ਵੀਡੀਓ ਜਿਹੜੀ ਹੈ ਇੱਕ ਬੱਸ ਕੰਡਕਟਰ ਦੀ ਜਿਹੜੀ ਹੈ ਵਾਇਰਲ ਬੜੀ ਤੇਜ਼ੀ ਨਾਲ ਹੋ ਰਹੀ ਹੈ, ਜਿਹੜਾ ਕਿ ਕੰਡਕਟਰੀ ਕਰਦਾ ਪਿਆ, ਇੱਕ ਲੱਤ ਉਸਦੀ ਨਹੀਂ ਹੈਗੀ, ਘੋੜੀਆਂ ਲੈ ਕੇ ਜਿਹੜਾ ਉਹ ਕੰਡਕਟਰੀ ਕਰਦਾ ਪਿਆ। ਅਮਨ ਸਾਡੇ ਨਾਲ ਜੁੜੇ ਵੀ ਪਏ ਨੇ, ਗੱਲਬਾਤ ਵੀ ਕਰਦੇ ਹਾਂ। ਸਭ ਤੋਂ ਪਹਿਲੇ ਤਾਂ ਤੁਹਾਡਾ ਸਪੋਕਸਮੈਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲੇ ਅਮਨ ਜੀ ਇਹ ਦੱਸੋ ਕਿ ਤੁਹਾਡੇ ਇਹ ਹਾਲਾਤ ਕਦੋਂ ਔਰ ਕਿਸ ਤਰ੍ਹਾਂ ਬਣੇ? ਸਰ ਇਹ ਮੇਰਾ ਐਕਸੀਡੈਂਟ ਹੋਇਆ ਸੀ ਬਚਪਨ 'ਚ, ਮਤਲਬ ਐਕਸੀਡੈਂਟ ਹੋ ਗਏ 20 ਸਾਲ ਹੋ ਗਏ। ਉਸ ਤੋਂ ਬਾਅਦ ਮੈਂ ਕੰਮ ਕਰਦਾ ਏ ਕੰਡਕਟਰੀ ਦਾ, ਅਤੇ ਉਹਦੇ ਵਿੱਚ ਦਿਹਾੜੀ ਲਗਾਇਆ ਕਰਨਾ ਜੀ, ਅਤੇ ਮਿਹਨਤ ਹੈ ਜੀ ਹੱਕ ਦੀ, ਮਿਹਨਤ ਕਰਦੇ ਪਿਓ ਹੱਕ ਦੀ ਕਮਾਈ ਕਰਦੇ ਪਿਓ। ਹਾਂਜੀ, ਅਤੇ ਮੈਂ ਇਹੀ ਮਤਲਬ ਕਿ ਹੈਂਡੀਕੈਪ ਬੰਦਾ ਜਿਹੜਾ ਉਹਨੂੰ ਇਹ ਕਹਿਣਾ ਚਾਹੁੰਦਾ ਜੀ ਬਾਈ ਆਪਣੇ ਆਪ ਨੂੰ ਮਤਲਬ ਘੱਟ ਨਹੀਂ ਸਮਝਣਾ ਕਿਸੇ ਤੋਂ, ਵੱਧ ਤੋਂ ਵੱਧ ਚੜ੍ਹ ਕੇ ਕੰਮ ਕਰਨਾ ਚਾਹੀਦਾ, ਕਿਸੇ ਦੇ ਅੱਗੇ ਹਦੇਲ ਨਾ ਹੋਏ, ਅਤੇ ਨਾਲ ਮੇਰਾ ਵੀਰ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੇ, ਆਪਣੇ ਪਿੰਡ ਦਾ ਨਸ਼ਿਆਂ ਵੱਲ ਨਾ ਜਾਏ, ਅਤੇ ਆਪਣੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਏ। ਅਤੇ ਅਮਨ ਜੀ ਜਦੋਂ ਤੁਹਾਨੂੰ ਪਤਾ ਚੱਲਿਆ ਕਿ ਮੇਰੀ ਲੱਤ ਕੱਟੀ ਗਈ ਹੈਗੀ ਹੈ, ਹੈ ਨਾ, ਉਸ ਤਰ੍ਹਾਂ ਤੁਹਾਡੇ ਕੀ ਤੁਹਾਨੂੰ ਮਹਿਸੂਸ ਹੋਇਆ ਸੀ? ਸਰ ਅਫਸੋਸ ਤਾਂ ਹੋਇਆ ਸੀ ਪਰ ਹੌਸਲਾ ਨਹੀਂ ਹਾਰਿਆ ਮੈਂ, ਕਿ ਮੈਂ ਸੋਚਿਆ ਕਿ ਜ਼ਿੰਦਗੀ 'ਚ ਸਟਰਗਲ ਕਰਨਾ ਹੀ ਪੈਣਾ, ਜੇ ਰੱਬ ਨੇ ਮੌਕਾ ਦਿੱਤਾ ਲੜਨ ਦਾ ਤਾਂ ਉਹਦੇ ਨਾਲ ਜ਼ਰੂਰ ਲੜਾਂਗਾ, ਅਤੇ ਹੋਰ ਮੈਂ ਲੜੇ ਵੀ ਕਰਨਾ, ਅਤੇ ਹੋਰ ਇੱਥੇ ਤੱਕ ਪਹੁੰਚ ਵੀ ਗਿਆ ਹੈ। ਸ਼ਾਦੀ ਹੋ ਚੁੱਕੀ ਤੁਹਾਡੀ? ਹਾਂਜੀ, ਸ਼ਾਦੀ ਹੋ ਚੁੱਕੀ, 2 ਬੱਚੇ ਵੀ, 2 ਕੁੜੀਆਂ, 1 4 ਸਾਲ ਦੀ, 1 2 ਮਹੀਨੇ ਦੀ। ਜਿੰਨਾ ਤੁਸੀਂ ਜਿੰਨਾ ਬੰਸ ਕੰਡਕਟਰੀ ਤੁਸੀਂ ਕਰਦੇ ਪਏ ਹੋ, ਕਿੰਨੇ ਕੁ ਪੈਸੇ ਤੁਹਾਡੇ ਕੀ ਘਰ ਦਾ ਗੁਜ਼ਾਰਾ ਹੋ ਜਾਂਦਾ? ਸਰ ਗੁਜ਼ਾਰਾ ਤਾਂ ਕਿੱਥੇ ਹੁੰਦਾ ਜੀ, ਚਲੋ ਮਿਹਨਤ ਕਰਿਆ ਕਰਨਾ ਜੀ, ਦਾਲ ਫੁਲਕਾ ਚਲਿਆ ਕਰਦਾ ਘਰ ਦਾ, ਅਤੇ ਹੋਰ ਆਪਣੇ ਬੱਚਿਆਂ ਦੇ ਬਾਰੇ ਵੀ ਸੋਚਿਆ ਕਰਨਾ ਜੀ। ਕੋਈ ਸੋਰਸ ਆਫ ਇਨਕਮ ਹੋਰ ਵੀ ਹੈ ਕਿ ਜਾਂ ਤੁਹਾਡਾ ਇਹਦੇ 'ਤੇ ਹੀ? ਸਰ ਇੱਥੇ ਕਦੇ ਲੱਗਦੀ ਦਿਹਾੜੀ, ਕਦੇ ਨਹੀਂ ਲੱਗਦੀ ਹੈ, ਬਸ ਇਹੀ ਸਾਧਨ ਹੈ। ਹੋ ਜਾਂਦਾ ਗੁਜ਼ਾਰਾ ਹੋ ਜਾਂਦਾ? ਨਹੀਂ ਸਰ, ਗੁਜ਼ਾਰਾ ਹੋ ਜਾਂਦਾ, ਸਰਕਾਰ ਅੱਗੇ ਇਹੀ ਬੇਨਤੀ ਕਰਦਾ ਜੀ ਨੌਕਰੀ ਦਿੱਤੀ ਜਾਏ, ਇਸ ਕੰਮ ਥੋੜ੍ਹਾ ਗੁਜ਼ਾਰਾ ਮਿਲ। ਕੋਈ ਸਰਕਾਰ ਵੱਲ ਵੀ ਕੋਈ ਕਿਸੇ ਤਰ੍ਹਾਂ ਦੀ ਆਮਦਨ ਹੈਗੀ ਹੈ, ਜਿਸ ਤਰ੍ਹਾਂ ਹੈਂਡੀਕੈਪ ਦੀ ਆਮਦਨ ਹੁੰਦੀ ਹੈ, ਕੋਈ ਮਿਲਦਾ ਤੁਹਾਨੂੰ? ਸਰ ਸਰਕਾਰ ਵੱਲੋਂ 1500 ਰੁਪਏ ਪੈਨਸ਼ਨ ਮਿਲਦੀ ਹੈ, ਉਹਦੇ ਵਿੱਚ ਵੀ ਸਰ ਘੱਟ ਹੀ ਹੁੰਦਾ ਹੈ ਮੇਰਾ, ਅਤੇ ਚਲੋ ਮਿਹਨਤ ਕਰਿਆ ਕਰਨਾ ਜੀ। ਅਨਮੋਲ ਜੀ ਇਹ ਠੀਕ ਹੈ, ਤੁਸੀਂ ਬੱਸ ਕੰਡਕਟਰੀ ਕਰਦੇ ਪਏ ਹੋ, ਜਾਂ ਤੁਸੀਂ ਆਪਣੇ ਮਾਲਕਾਂ ਕੋਲ ਗਏ ਸੀਗੇ ਜਿਨ੍ਹਾਂ ਨੇ ਤੁਹਾਨੂੰ ਥੈਲਾ ਫੜਾਇਆ ਸੀਗਾ ਕਿ ਐਲੋ ਜੀ ਤੁਸੀਂ ਕਰੋ, ਬੜਾ ਜ਼ਿੰਮੇਵਾਰੀ ਦਾ ਕੰਮ ਹੈ, ਬੜਾ ਰਿਸਕੀ ਕੰਮ ਹੈ ਕੰਡਕਟਰੀ ਦਾ, ਹੈ ਨਾ, ਕੀ ਰਿਐਕਸ਼ਨ ਸੀਗਾ ਉੱਧਰ? ਸਰ ਮੈਂ ਪਹਿਲੇ ਵੀ ਕੰਡਕਟਰੀ ਕੀਤੀ, ਉਹਨਾਂ ਨੇ ਮੈਨੂੰ ਦੇਖਿਆ ਸੀ ਕੰਡਕਟਰੀ ਕਰਦੇ ਪਹਿਲੇ ਵੀ, ਅਤੇ ਉਹਨਾਂ ਨੇ ਦੇਖਿਆ ਕਿ ਹਾਂ ਕਿ ਮੁੰਡਾ ਹਿੰਮਤ ਵਾਲਾ ਔਰ ਜਜ਼ਬਾ ਇਹ 'ਚ ਕੰਮ ਕਰਨ ਦਾ, ਅਤੇ ਉਹਨਾਂ ਨੇ ਮੈਨੂੰ ਇਹ ਥੈਲਾ ਦਿੱਤਾ ਜੀ। ਜਿਹੜੇ ਮੈਂ ਦੇਖਿਆ ਕਿ ਨੌਜਵਾਨ ਪੜ੍ਹੇ ਲਿਖੇ ਵੀ ਹੁੰਦੇ ਨੇ ਲੇਕਿਨ ਨਸ਼ਿਆਂ ਪੈ ਜਾਂਦੇ ਨੇ, ਗਲਤ ਕੰਮ ਵੀ ਕਰਦੇ ਨੇ,
ਕੀ ਸੁਨੇਹਾ ਕੀ ਦਿਓ? ਸਰ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਉਹ ਵੱਧ ਤੋਂ ਵੱਧ ਕਮਾਉਣ ਅਤੇ ਨਸ਼ਿਆਂ ਵੱਲ ਨਾ ਜਾਣ ਅਤੇ ਆਪਣੀ ਮਿਹਨਤ ਦਾ ਫਲ ਪਾਵੇ ਅਤੇ ਉਹਨਾਂ ਨੂੰ ਵੀ ਨੌਕਰੀ ਦਿੱਤੀ ਜਾਵੇ ਸਰਕਾਰ ਵੱਲੋਂ ਇਹੀ ਬੇਨਤੀ ਹੈ। ਬਿਲਕੁਲ, ਦੇਖਿਆ ਹੈਂਡੀਕੈਪ ਨੇ ਅਮਨ ਜੀ ਬੱਸ ਕਨੈਕਟਰੀ ਜਿਹੜੀ ਉਹ ਕਰਦੇ ਪਏ ਆ, ਵੇਖ ਸਕਦੇ ਹੋ ਹਾਲਾਤ ਜਿਹੜੇ ਜਿਸ ਤਰ੍ਹਾਂ ਇਹ ਦੱਸ ਰਹੇ ਨੇ। ਬਚਪਨ ਦੇ ਵਿੱਚ ਐਕਸੀਡੈਂਟ ਜਿਹੜਾ ਹੋਇਆ ਸੀਗਾ, ਉਸ ਤੋਂ ਬਾਅਦ ਜਿਹੜਾ ਇਹਨਾਂ ਦੀ ਲੱਤ ਕੱਟਣੀ ਪੈ ਗਈ, ਹੌਸਲਾ ਨਹੀਂ ਹਾਰਿਆ, ਬਿਲਕੁਲ ਲੜਦੇ ਪਏ ਹੈਗੇ ਨੇ ਔਰ ਉਸ ਤੋਂ ਬਾਅਦ ਆਪਣੇ ਮਾਲਕਾਂ ਕੋਲ ਗਏ ਨੇ ਕਨੈਕਟਰੀ ਵਾਸਤੇ, ਇਹਨਾਂ ਨੇ ਗੱਲਬਾਤ ਕੀਤੀ ਹੈ, ਉਹਨਾਂ ਨੇ ਇਹਨਾਂ ਨੂੰ ਕਨੈਕਟਰ ਵੀ ਰੱਖਿਆ। ਰੋਜ਼ਾਨਾ ਬੱਸ ਦੇ ਵਿੱਚ ਕਨੈਕਟਰੀ ਕਰਦੇ ਹੈਗੇ ਨੇ, ਬੜਾ ਹੀ ਰਿਸਕੀ ਕੰਮ ਹੈ। ਔਰ ਉਸ ਤੋਂ ਬਾਅਦ ਉਹਨਾਂ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਜਿਨ੍ਹਾਂ ਕੋਲ ਜਿਹੜੇ ਕਿ ਕੰਮ ਕਾਜ ਨਹੀਂ ਕਰਦੇ, ਗਲਤ ਸੰਗਤ ਦੇ ਵਿੱਚ ਪੈ ਜਾਂਦੇ ਨੇ, ਨਸ਼ਿਆਂ ਵੱਲ ਪੈ ਜਾਂਦੇ ਨੇ, ਉਹਨਾਂ ਲਈ ਮਿਸਾਲ ਬਣ ਰਹੇ ਨੇ। ਇੱਕ ਸੁਨੇਹਾ ਇਹਨਾਂ ਵੱਲੋਂ ਦਿੱਤਾ ਗਿਆ ਹੈ ਕਿ ਕੰਮ ਕੋਈ ਵੀ ਛੋਟਾ ਨਹੀਂ ਹੁੰਦਾ, ਕੰਮ ਕਰੋ ਔਰ ਜੋ ਵੀ ਘਰ ਆਉਂਦਾ ਉਹਦੇ ਨਾਲ ਗੁਜ਼ਾਰਾ ਕਰੋ, ਤਾਂ ਕਿ ਆਪਣੇ ਮਾਤਾ ਪਿਤਾ ਦੇ ਨਾਲ ਨਾਲ ਪੰਜਾਬ ਦਾ ਔਰ ਦੇਸ਼ ਦਾ ਨਾਮ ਰੋਸ਼ਨ ਹੋ ਸਕੇ। ਪਠਾਨਕੋਟ ਤੋਂ ਸਪੋਕਸਮੈਨ ਦੇ ਲਈ ਅਨਮੋਲ ਦੇ ਨਾਲ ਗੁਰਪ੍ਰੀਤ ਸਿੰਘ ਦੀ ਰਿਪੋਰਟ।